ਹਨੇਰੀਆਂ ਭਾਵੇਂ ਚਾਰੇ ਧਰਤੀਆਂ ਨੇ ਪੰਜਵੀ ਇੱਕ ਬਣਾਤੀ ਪਰ ਤੈਨੂੰ ਇਸ ਨੂੰ ਬਚਾ ਨਹੀਂ ਸਕਦਾ। ਉਮਰ ਤਾਂ ਤੇਰੀ ਛੋਟੀ ਪਰ ਗੱਲਾਂ ਤੇਰੀਆਂ ਸਿਆਣਿਆਂ ਵਾਲੀਆਂ ਨੇ, ਪਰ ਮਾਫ ਕਰਨਾ ਮਿੱਟੀ ਦੀਆਂ ਢੇਰੀਆਂ ਬਣਾ ਕੇ ਤੇਰੀ ਕਿਆ ਹੋ ਸਕਦੀ ਹੈ। ਰਾਜ ਨੇ ਕਹਿਣਾ ਕੀਤਾ ਰਾਜ ਕਾਕਾ ਤੂੰ ਕਿਸੇ ਵੀ ਕਿਸਮ ਤੇ ਮੇਰੀ ਤਲਵਾਰ ਦੀ ਕਿਸੇ ਵੀ ਮਾਫ ਕਰ ਕਦੇ ਵੀ ਕਿਸੇ ਵੀ ਕਿਸਮ ਨਾਲ ਤੂੰ ਮੇਰੀ ਤਲਵਾਰ ਦੀ ਮਾਰ ਤੂੰ ਬਚ ਨਹੀਂ ਸਕਦਾ, ਮਾਫ ਕਰਨਾ। ਉਹ ਤੁਕੇ ਬੱਚੇ ਨੇ ਕਹਿਣਾ ਕੀਤਾ ਰਾਜਨ ਮੇਰਾ ਜੋ ਮਾਲਕ ਹੈ ਨਾ ਉਹਦੇ ਵਿੱਚ ਤਾਂ ਇੰਨਾ ਬਲ ਹੈ ਕਿ ਤੇਰੇ ਵਰਗਿਆਂ ਦੀ ਤਲਵਾਰ ਉਹਦੇ ਸਾਹਮਣੇ ਚੱਲ ਨਹੀਂ ਸਕਦੀ। ਇਹਦਾ ਨਾ ਜਿੱਥੇ ਇੱਕ ਉੱਪਰ ਜਿਸ ਜਨ ਕੀ ਆਸਾ ਜਿਸ ਕੀ ਕਟੀਏ ਜਮ ਕੀ ਫਾਸਾ। ਉਧਰੋਂ ਜਦੋਂ ਆ ਗਏ ਮਾਫ ਕਰਨਾ ਸਿਪਾਹੀ ਕਹਿ ਲੋ ਤੇ ਸਿਪਾਹੀਆਂ ਰੂਪ ਕੀ ਸੰਗਤ ਬੱਚੇ ਨੂੰ ਅੱਗੇ ਲਾ ਤੇ ਦੇਵੀ ਦੇ ਮੰਦਰ ਚ ਲੈ ਗਏ। ਉਹਨਾਂ ਜੋਸ਼ੀਆਂ ਨੇ ਕਿਹਾ ਕਿ ਆਪਣੇ ਹੱਥੀ ਬੱਚੇ ਦੀ ਗਰਦਨ ਦੇ ਉੱਤੇ ਤਲਵਾਰ ਵਾਰ ਕਰਕੇ ਤੇ ਬੱਚੇ ਦੀ ਗਰਦਨ ਧੜ ਤੋਂ ਜਦਾ ਕਰੀ ਤੇਰੇ ਘਰ ਰਾਜਕੁਮਾਰ ਜਨਮੇਗਾ। ਮਾਫ ਕਰਨਾ ਕੀ ਕਹਿੰਦੇ ਨੇ ਕਿ ਜਦੋਂ ਦੇਵੀ ਦੇ ਮੰਦਰ ਵਿਚ ਬੱਚੇ ਜਾਇਆ ਗਿਆ ਨਾ ਤੇ ਉਸ ਮੌਕੇ ਸਿਪਾਹੀਆਂ ਨੇ ਕਹਿਣਾ ਕੀਤਾ ਇਸ ਬੱਚੇ ਨੂੰ ਆਖਿਆ ਕਾਕਾ ਆਪਣੀ ਗਰਦਨ ਚੁਕਾ ਆਪਣੀ ਗਰਦਨ ਚੁਕਾ ਰਾਜਾ ਤੇਰੀ ਗਰਦਨ ਦੇ ਉੱਤੇ ਤਲਵਾਰ ਦਾ ਵਾਰ ਕਰੇਗਾ। ਕਹਿੰਦੇ ਨੇ ਕਿ ਇਧਰੋਂ ਜਿਵੇਂ ਰਾਜੇ ਨੇ ਖਾਲਸਾ ਦੀ ਮਿਆਨ ਦੇ ਵਿਚ ਤਲਵਾਰ ਖਿੱਚੀ ਨਾ ਉਵੇ ਖਾਲਸਾ ਦੀ ਦੇਵੀ ਨੇ ਪ੍ਰਗਟ ਹੋ ਕੇ ਰਾਜੇ ਦਾ ਹੱਥ ਫੜ ਲਿਆ। ਖਾਲਸਾ ਜੀ ਆਖਿਆ ਰਾਜਾ ਆਹ ਜਿਹੜੇ ਬੱਚੇ ਨੂੰ ਤੂੰ ਲੱਗਿਆ ਮਾਰਨੇ ਤਾਂ ਪ੍ਰਭੂ ਭਗਤ ਹੈ, ਇਹ ਤਾਂ ਤੇਰੇ ਰਾਜ ਭਾਗ ਦਾ ਇਹਦਾ ਤੈਨੂੰ ਇੰਨਾ ਸਰ ਲੱਗੂਗਾ ਕਿ ਤੇਰਾ ਰਾਜ ਭਾਗ ਨਸ਼ਟ ਹੋ ਜਾਊਗਾ। ਆਖਿਆ ਮਾਫ ਕਰਨਾ ਦੇਵੀ ਨੇ ਪ੍ਰਗਟ ਹੋ ਕੇ ਰਾਜੇ ਦਾ ਹੱਥ ਫੜ ਲਿਆ। ਆਖਿਆ ਤੇਰਾ ਤਾਂ ਬੇੜਾ ਕਰਨ ਲੱਗਾ ਹੁਣ ਨਾਲ ਮੇਰਾ ਵੀ ਲੱਗਾ ਕਰਨ। ਉਸ ਮੌਕੇ ਗੁਰੂ ਕੀ ਸੰਗਤ ਦੇਵੀ ਨੇ ਰਾਜੇ ਨੂੰ ਕਹਿਣਾ ਕਿ ਰਾਜਨ ਤੈਨੂੰ ਮੂਰਖਾ ਪੁੱਤਰ ਚਾਹੀਦਾ, ਇਹ ਤੂੰ ਲੈ ਕੇ ਵੱਧ ਤੈਨੂੰ ਪੁੱਤਰ ਨਹੀਂ ਮਿਲ ਸਕਦਾ। ਇੰਜ ਕਰ ਇਸੇ ਬੱਚੇ ਨੂੰ ਆਪਣਾ ਪੁੱਤਰ ਮੈਂ ਤੈਨੂੰ ਬੜੇ ਸੁਣ ਦੇਵੇਗਾ। ਗੁਰਬਾਣੀ ਦੇ ਤੁੱਕ ਆਉਂਦੀ ਪੂੜ ਬਾਤ ਤੇ ਪੂੜ ਬਾਤ ਮਤਲਬ ਪੁੱਠੀ ਗੱਲ ਭਇਓ ਸੂਧਰੋ। ਕਹਿੰਦੇ ਨੇ ਜਿਹੜੇ ਵਹਿਰੂ ਦਾ ਨਾਮ ਜਪਦੇ ਨੇ ਕਿੱਥੇ ਉਹ ਬੱਚੇ ਨੇ ਖਾਲਸਾ ਦੀ ਉਹਦਾ ਸੀਸ ਦੇਣ ਸੀਸ ਜਾਣਾ ਸੀ ਕਿੱਥੇ ਉਹਨੇ ਉਹਦੀ ਬੜੀ ਦਿੱਤੀ ਜਾਣੀ ਸੀ ਕਿੱਥੇ ਗੁਰੂ ਕੀ ਚੰਗੋ ਪ੍ਰਭੂ ਭਗਤ ਹੋਣ ਕਰਕੇ ਇੱਕ ਨਾ ਜੁੜਨ ਕਰਕੇ ਸੱਤ ਸੰਗਤ ਸੰਗਤਾਂ ਨੇ ਬੜੀਆਂ ਪਹਿਲਾਂ ਸਿਨੇਮੇ ਚ ਦੁਨੀਆਂ ਵਿੱਚ ਬੈਠੀ ਹੈ ਬਾਬਾ ਕਲਪਾਂ ਦੇ ਵੀ ਜਿਹੜੀ ਉਹ ਸੰਗਤਾਂ ਨੇ ਕਹਿ ਦਿਓ ਵਾਹਿਗੁਰੂ ਸੱਤ ਸੰਗਤ ਦਾ ਮਤਲਬ ਕਿ ਰੱਬ ਦੀ ਸੰਗਤ ਕਹਿ ਦਿਓ ਵਾਹਿਗੁਰੂ ਸੱਤ ਸੰਗਤ ਕੈਠੀ ਜਾਣੀ ਹੈ ਐਵੇਂ ਨੀ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀ ਉਹ ਮਾਫ ਕਰਨ ਤੇ ਗੁਰੂ ਕੀ ਸੰਗਤ ਕਿੱਥੇ ਮਾਫ ਕਰਨਾ ਉਸ ਬੱਚੇ ਦੀ ਬੜੀ ਹੋਣੀ ਸੀ ਮਾਫ ਕਰਨਾ ਉਹਨੂੰ ਬੜੀ ਦਿੱਤੀ ਜਾਣੀ ਸੀ ਕਿੱਥੇ ਰਾਜੇ ਨੇ ਉਹਨੂੰ ਆਪਣਾ ਬੱਚਾ ਬਣਾ ਲਿਆ ਤੇ ਸਮਾਂ ਆਉਣ ਤੇ ਉਹਨੂੰ ਆਪਣੇ ਰਾਜ ਦਾ ਵਾਰਿਸ ਬਣਾਇਆ। ਕਦੇ ਗੁਰੂ ਸਾਹਿਬ ਕਹਿੰਦੇ ਨੇ ਜਿੱਥੇ ਇੱਕ ਰੱਬ ਦੀ ਗੱਲ ਹੈ ਇੱਕ ਸੱਤ ਦੀ ਗੱਲ ਹੈ ਇੱਕ ਵਹਿਰੂ ਦੀ ਗੱਲ ਹੈ ਉਹ ਮਾਫ ਕਰਨਾ। ਗੁਰੂ ਪਿਆਰੇ ਗੁਰੂ ਸਾਹਿਬ ਕਹਿੰਦੇ ਨੇ ਜਿਹਨੂੰ ਰੱਬ ਦੀ ਗੱਲ ਮਿਲ ਗਈ ਜਿਹਨੂੰ ਰੱਬ ਦੀ ਗੱਲ ਮਿਲ ਗਈ ਸਾਰੇ ਹੀ ਉਹ ਇੱਕ ਖਾਲਸਾ ਗੁਜਰੀ ਦੁੱਧ ਵੇਚਣ ਵਾਸਤੇ ਜਾਂਦੀ ਹੁੰਦੀ ਸੀ ਕਦੀ ਮੰਦਿਰ ਚ ਨਹੀਂ ਸੀ ਧਰਮਸ਼ਾਲਾ ਚ ਨਹੀਂ ਸੀ ਗਈ ਸੁਣ ਵਾਲੀ ਗੱਲ ਉਹ ਮਾਫ ਕਰਨਾ ਕਾਲ ਦੀ ਰਸਤੇ ਦਰਿਆ ਪੈਂਦਾ ਸੀ ਤੇ ਉਹ ਸਿੱਧਾ ਰਾਹ ਜਿਹਾ ਸੀ ਉਹ ਨੇੜੇ ਦਾ ਸੀ ਤੇ ਉਹਨੂੰ ਵਲਾ ਪਾ ਕੇ ਤੇ ਰਾਹ ਵਲ ਪਾ ਕੇ ਜਾਣਾ ਪੈਂਦਾ ਸੀ ਅੱਗੇ ਪੁਲ ਵੱਜਾ ਸੀ ਦਰਿਆ ਦੇ ਉੱਤੇ ਤੇ ਉੱਥੋਂ ਲੰਘ ਕੇ ਤੇ ਦੁੱਧ ਵੇਚਣ ਜਾਇਆ ਕਰਦੇ ਸੀ। ਇੱਕ ਦਿਨ ਸਾਧ ਸੰਗਤ ਕੁਤੀ ਕਿਸੇ ਧਰਮ ਸਥਾਨ ਦੇ ਕੋਲੋਂ ਧਰਮਸ਼ਾਲਾ ਚ ਕਹਿ ਲੋ ਮੰਦਿਰ ਚ ਕਹਿ ਲੋ ਮਾਫ ਕਰਨਾ ਗੁਜਰੀ ਮੰਦਿਰ ਕੋਲੋਂ ਤੇ ਪੰਡਿਤ ਜੀ ਬਾਰੇ ਕਥਾ ਕਰ ਰਹੇ ਨੇ ਬਾਕੀ ਤਾਂ ਗੱਲਾਂ ਹੀ ਨੇ ਮਾਫ ਕਰਨਾ ਐਵੇਂ ਨੀ ਸੀ ਭਗਤ ਕਬੀਰ ਨੇ ਜੀ ਨੇ ਕਿਹਾ ਕਿਆ ਪੜ੍ਹੀਏ ਕਿਆ ਗੁਣੇ ਕਿਆ ਵੇਦ ਪੁਰਾਣਾ ਸੁਣੀਏ ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ ਫਿਰ ਪੜ੍ਹਾਉਂਦਾ ਕੀ ਪਹਿਲਾਂ ਜੇ ਆਪਾਂ ਮੰਨੇ ਅੰਦਰ ਉਹ ਗੁਜਰੀ ਦੇ ਕੰਨਾਂ ਚ ਆਵਾਜ਼ ਪਈ ਪੰਡਿਤ ਜੀ ਕਥਾ ਕਰ ਰਹੇ ਸੀ ਕਿ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ ਭਵਸਾਗਰ ਤੋਂ ਧਰ ਜਾਂਦਾ ਨਾਮ ਚ ਨਹੀਂ ਛੱਡਦੇ ਨੇ। ਉਹਨੇ ਸੋਚਿਆ ਹੈ ਗੁਜਰੀ ਨੇ ਆਖਿਆ ਸਾਰ ਸਾਗਰ ਤੋਂ ਧਰ ਜਾਂਦੇ ਨੇ ਨਾਮ ਦੇ ਜਪਣ ਵਾਲੇ ਮਾਫ ਕਰਨਾ। ਉਹ ਗੁਜਰੀ ਨੇ ਕਿਹਾ ਵੀ ਇਹ ਤਾਂ ਕੰਮ ਹੀ ਬੜਾ ਸੌਖਾ ਮੈਨੂੰ 3 ਮੀਲ ਦਾ ਰਸਤਾ ਵਲ ਪਾ ਕੇ ਫੇਰ ਜਾਣਾ ਪੈਂਦਾ ਪੁਲ ਵੱਜਿਆ ਤੇ ਪੁਲ ਦੇ ਉੱਤੋਂ ਦੀ ਲੰਘ ਕੇ ਜਾਣਾ ਪੈਂਦਾ ਤੇ ਜੇ ਰਾਮ ਕਹਿ ਕੇ ਸੰਸਾਰ ਸਾਗਰ ਤੋਂ ਬੰਦਾ ਤਰ ਜਾਂਦਾ ਕਿਆ ਦਰਿਆ ਦੇ ਕੱਖ ਵੀ ਨਹੀਂ ਕਹਿੰਦੇ ਗੱਲ ਮੰਨੇ ਕੀ ਗੱਤ ਕਹੀ ਨਾ ਜਾਏ। ਉਹ ਗੁਜਰੀ ਸੋਚਿਆ ਗੱਲ ਦੇ ਕੱਖ ਵੀ ਉਹ ਮਾਫ ਕਰ ਰਿਹਾ ਖੈਰ ਬੜੀ ਖੁਸ਼ ਜਾਂਦੇ ਤਾਂ ਖੈਰ ਗੁਰੂ ਕਿਸਮ ਤੋਂ ਚਲੀ ਗਈ ਜਦੋਂ ਉਹਨੇ ਆਉਣਾ ਸੀ ਨਾ ਤੇ ਆਉਂਦੇ ਰਸਤੇ ਤੇ ਉਹਨੇ ਕਿਤੇ ਚੱਲਣੇ ਜਿਹੜਾ ਨਾਮ ਸੰਸਾਰ ਸਾਗਰ ਨੂੰ ਧਾਰ ਸਕਦਾ ਦਰਿਆ ਕੀ ਹੈ ਐਵੇਂ ਨੀ ਕਿਹਾ ਸਾਗਰ ਤਰਿਆ ਸਾਊ ਸੰਗੇ ਫਿਰ ਕੋ ਨਾਮ ਜਪੋ ਹਰ ਰੰਗੇ। ਉਹ ਗੁਜਰੀ ਨੇ ਕੀ ਕੀਤਾ ਖਾਲਸਾ ਦੀ ਮਾਫ ਕਰਨਾ ਉਹਨੂੰ ਸੋਚਿਆ ਸਾਗਰ ਕੱਖ ਵੀ ਨਹੀਂ
ਉਹਨੇ ਕੀ ਕੀਤਾ, ਗੁਰੂ ਸਿੰਘ ਦਾ ਰਾਮ ਰਾਮ ਕਰਦੀ ਨਾ ਦਰਿਆ ਸਿੰਘ ਦਰਿਆ ਦੇ ਕੱਖ ਨਹੀਂ, ਉਹਨੇ ਮੰਨ ਲਿਆ ਚੁੱਕ ਦਮ ਕਰਾਰੀ ਉੱਪਰ ਹਾਜ਼ਰ ਹਜ਼ੂਰ ਖੁਦਾਏ, ਉਹ ਰਾਮ ਰਾਮ ਕਹੀ ਜਾਂਦੀ ਦਰਿਆ ਦਾ ਪਾਣੀ ਸਾਸ ਉਹਨੂੰ ਰਾਹ ਦੇਈ ਜਾਂਦਾ। ਜਦੋਂ ਉਹਨੂੰ ਦਰਿਆ ਪਾਣੀ ਰਾਹ ਦੇ ਗਿਆ, ਰਾਮ ਰਾਮ ਕਰੀ ਜਾਂਦੀ ਲੰਘ ਜਾ ਕਰੇ, ਇੱਕ ਦਿਨ ਗਿਆ ਦੂਜਾ ਦਿਨ ਗਿਆ, ਉਹਨੇ ਕਹਿੰਦਾ ਮੌਜ ਲੈ ਕੇ ਮੌਜ ਬਣ ਗਈ। ਜਪ ਮਨ ਰਾਮ ਨਾਮ ਨਿਸਤਾਰਾ ਸੁਮੰਤ ਸਾਗਰ ਜੈਨ ਸ਼ੁਰੂ ਮਾਰਤਾ। ਕਮਾਲ ਦੀ ਗੱਲ ਹੈ, ਖਾਲਸਾ ਦੀ ਉਹ ਮਾਫ ਕਰਨਾ ਗੁਜਰੀ ਸੋਚਿਆ ਇਹ ਤਾਂ ਬੜੀ ਮੌਜ ਬਣ ਗਈ। ਉਹ ਦੋ ਦਿਨ ਗੁਜਰੇ, ਰਾਤ ਨੂੰ ਗੁਜਰੇ, ਐਵੇਂ ਪਾਣੀ ਨੂੰ ਦੱਸਣਾ ਕੀਤਾ ਬੇਦ ਭਰੋਸੇ ਪੰਡਿਤ ਮੂਏ, ਜਿਨ੍ਹਾਂ ਨੇ ਕਿਤਾਬਾਂ ਪੜ੍ਹ ਲਈ ਗ੍ਰੰਥ ਪੜ੍ਹ ਲੈ। ਇਹ ਮਾਰਗ ਕਥਨੀ ਦਾ ਮਾਰਗ ਨਹੀਂ, ਇਹ ਕਰਨੀ ਦਾ ਮਾਰਗ ਹੈ। ਮੰਨੇ ਕੀ ਗੱਤ ਕਹੀ ਨਾ ਜਾ ਜਪਜੀ ਸਾਹਿਬ ਸ਼ੁਰੂ ਹੈ, ਕਥਨ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਮਾਫ ਕਰ ਕਰੋੜਾ ਕਹਿ ਕੇ ਚਲੇ ਗਏ ਨੇ, ਪਰ ਗੱਲ ਕਹਿਣ ਨਾਲ ਨੀ ਬਣਨੀ। ਉਹ ਗੁਜਰੀ ਸੋਚਿਆ ਵੀ ਪੰਡਿਤ ਦੀ ਕਿਰਪਾ ਕਰਕੇ ਮੈਨੂੰ ਰੱਬ ਦੇ ਘਰ ਦੀ ਸੋਝੀ ਪਈ ਏ, ਪਰ ਸੋਚਿਆ ਵੀ ਇੱਕ ਦਿਨ ਪੰਡਿਤ ਨੂੰ ਪ੍ਰਸ਼ਾਦਾ ਛਕਾਵਾਂ। ਬੜੀ ਕਿਰਪਾ ਕੀਤੀ ਪੰਡਿਤ ਜੀ ਨੇ ਮੇਰੇ ਤੇ, ਤੇ ਮੈਂ ਭਾਵੇਂ ਇਹਦੇ ਨੇ ਮੂੰਹ ਤੋਂ ਗੱਲ ਸੁਣੀ ਕਿਹਦੇ ਰਾਮ ਦਾ ਨਾਮ ਜਪਦੇ ਸਾਰ ਸਾਗਰ ਤੋਂ ਤਰ ਜਾਂਦੇ ਨੇ। ਗੁਜਰੀ ਗਈ ਪੰਡਿਤ ਜੀ ਦੇ ਘਰੇ, ਜਾ ਕੇ ਬੇਨਤੀ ਕੀਤੀ, ਪੰਡਿਤ ਜੀ ਕੱਲ ਮਹਾਰਾਜ ਮੇਰੇ ਘਰ ਚੱਪ ਪਾਓ ਤੇ ਇਹਦੇ ਘਰ ਨਾਲ ਪ੍ਰਸ਼ਾਦਾ ਛਕੋ। ਮਾਫ ਕਰਨਾ, ਉਹ ਪੰਡਿਤ ਲੱਗਾ ਕਰਨ ਵੀ ਠੀਕ ਹੈ ਤੁਸੀਂ ਇੱਜ ਕਰਨਾ, ਕੱਲ ਨੂੰ ਤੁਸੀਂ ਇੱਜ ਕਰੋ, ਜਦੋਂ ਪ੍ਰਸ਼ਾਦਾ ਤਿਆਰ ਹੋ ਜਾਵੇ ਮੇਰੇ ਵਾਸਤੇ ਅੱਜ ਤੇ ਮੈਂ ਆਜੂਗਾ ਤੇਰੇ ਨਾਲ ਚੱਲੂਗਾ। ਉਹ ਕਹਿੰਦੀ ਸੱਤ ਬਚਨ ਉਸ ਮੌਕੇ ਗੁਰੂ ਕੇ ਸਦਰ ਕਰ, ਪਹਿਲਾ ਦਿਨ ਗੁਜਰ ਗਿਆ, ਦੂਜੇ ਦਿਨ ਗੁਜਰੀ ਨੇ 36 ਕਿਲੋ ਦੇ ਪਦਾਰਥ ਤਿਆਰ ਕੀਤੇ, ਚਾਹ ਚੜ ਗਿਆ, ਗੱਲ ਵੀ ਨਹੀਂ ਸੀਗੀ ਵੀ ਕਿੱਥੇ ਖਾਲਸਾ ਜੀ ਜੁਗਤੀ ਆ ਗਈ, ਨਾਮ ਦੀ ਕੋਈ ਕੀਮਤ ਥੋੜੀ ਹੈ, ਨਾਮੇ ਕੀ ਬੜੀ ਤਸਕੀਮਤ, ਕਹਿਣਾ ਚਾਹੀਦਾ ਨਾਮ ਦੀ ਕੋਈ ਹਕੂਮਤ ਕੋਈ ਕੀਮਤ ਆਈ ਨੀ। ਉਹ ਗੁਜਰੀ ਗਈ, ਜਾ ਕੇ ਪੰਡਿਤ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਖਾਣਾ ਘਰ ਤਿਆਰ ਹੈ ਚੱਲੋ। ਉਹ ਪੰਡਿਤ ਜੀ ਲੱਗੇ ਖਾਣ, ਠੀਕ ਹੈ ਜਦੋਂ ਪੰਡਿਤ ਜੀ ਅੱਗੇ ਤਿਆਰ ਹੀ ਬੈਠੇ ਸੀਗੇ, ਤੇ ਜਦੋਂ ਪੰਡਿਤ ਜੀ ਤੁਰੇ ਤੇ ਅੱਗੇ ਦਰਿਆ ਤੇ ਪੰਡਿਤ ਜੀ ਲੱਗੇ ਕਹਿਣ ਵੀ ਆਪਾਂ ਵਾਲੇ ਪਾਸੇ ਚੱਲੀਏ, ਉਹਦੇ ਮੇਰੇ ਵਰਗਾ ਸੀਗਾ ਖਾਲਸਾ ਜੀ, ਆਪਾਂ ਵਾਲੇ ਪਾਸੇ ਚੱਲੀਏ। ਗੁਜਰੀ ਕਹਿੰਦੀ ਪੰਡਿਤ ਜੀ ਭੋਲਾ ਵਾਲੇ ਪਾਸੇ ਕੋਈ ਕਰਨਾ, ਆਪਣੇ ਕੋਲ ਆ ਖਾਲਸਾ ਦੀ ਪਰਮੇਸ਼ਰ ਦਾ ਨਾਮ ਜਪ ਮੰਗ, ਰਾਮ ਨਾਮ ਸਤਾਰਾ ਸਾਡੇ ਕੋਲ ਤਾਂ ਨਾਮ ਹੈ। ਮਾਫ ਕਰਨਾ, ਆਪਾਂ ਕੋਈ ਵਰੀ ਕਰਨ ਵਾਲੀ ਗੱਲ ਹੀ ਨੀ ਹੈ, ਜਨਤਾ ਦੀ ਗੱਲ ਹੀ ਨੀ ਹੈ, ਸਿੱਧੇ ਚੱਲਦੇ ਮੈਂ ਤਾਂ ਰੋਜ਼ ਆਉਂਦੀ। ਉਹ ਪੰਡਿਤ ਦਾ ਕਹਿਣਾ ਉਹ ਕਿਵੇਂ, ਵੇਰੀ ਮਾਰ ਤੂੰ ਜੀ ਆਪੇ ਤਾਂ ਕਿਹਾ ਸੀ ਇਸ ਨਾਮ ਦੇ ਕੋਲ ਵਾਲੇ ਸੰਸਾਰ ਸਾਗਰ ਤੋਂ ਕਰ ਜਾਂਦੇ ਨੇ। ਉਹ ਖੈਰ ਗੁਰੂ ਕੀ ਸੰਗਤ ਰਹੋ ਵਿਹਾਰ। ਉਹ ਪੰਡਿਤ ਲੱਗਾ ਕਹਿਣ ਠੀਕ ਹੈ, ਪੰਡਿਤ ਡਰ ਗਿਆ, ਸੋਚੇ ਤਾਂ ਪੰਗੇ ਪੈ ਗਿਆ, ਇੱਥੋਂ ਬਚਣਾ ਤਾਂ ਮਾਫ ਕਰਨਾ ਬੜਾ ਮੁਸ਼ਕਿਲ ਹੈਗਾ, ਮਾਫ ਕਰਨਾ ਗੁਰੂ ਸੰਗਤ ਐਵੇਂ ਨੀ ਕਿਹਾ ਕਬੀਰ ਜੀ ਨੇ, ਕਬੀਰ ਜੇ ਮਾਰਗ ਪੰਡਿਤ ਗਏ ਪਾਛਾ ਪਈ ਵਹੀਰ। ਪੰਡਤਾਂ ਦਾ ਰਾਹ ਕਥਨੀ ਦਾ ਰਾਹ ਹੈ, ਪਥਣਾ ਪੰਡਤਾਂ ਦਾ ਰਾਹ ਕਥਨੀ ਦਾ ਰਾਹ, ਕਥਨੀ ਦਾ ਰਾਹ ਸੁਣਨ ਵਾਲੀ ਗੱਲ ਆ। ਗੁਰੂ ਕੀ ਸੰਗਤ, ਸਮਾਂ ਹੋ ਗਿਆ ਪਰ ਇੱਕ ਮਿੰਟ ਲੈ ਲਈਏ, ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਪੰਡਿਤ ਪਹੁੰਚਿਆ। ਉਹ ਮਹਾਰਾਜ ਨੂੰ ਕਹਿੰਦਾ ਤੁਹਾਡੇ ਸਿੱਖ ਤਾਂ ਬੜੇ ਆਨੰਦ ਚ ਰਹਿੰਦੇ ਨੇ, ਹੈਂ ਉਹਨੇ ਸੋਚਿਆ ਕਰ ਤਨਖਾਹ ਮਗਰ ਮਹਾਰਾਜ ਚੰਗਾ ਖਾਂਦੇ ਨੇ ਚੰਗਾ ਪੀਂਦੇ ਨੇ, ਇੱਕ ਗੱਲ ਨੂੰ ਸਮਝਾਉਂਦਾ ਕਈ ਲੀਲਾਂ ਦੇਣੀਆਂ ਪੈਂਦੀਆਂ ਤੇ ਕਹਿ ਲਗਾ ਮਹਾਰਾਜ ਇਹਨੂੰ ਤਨਖਾਹ ਕੀ ਦਿੰਦੇ ਹੋ? ਮਹਾਰਾਜ ਕਹਿੰਦੇ ਤਨਖਾਹ ਕੀ ਹੈ ਤਾਂ ਸਾਡੇ ਪਿਆਰ ਚਾ ਕੇ ਦਿੰਦੇ ਨਹੀਂ, ਮਹਾਰਾਜ ਤਨਖਾਹ ਦਿੰਦੇ ਹੋ? ਉਹ ਗੁਰੂ ਸਾਹਿਬ ਕਹਿੰਦੇ ਤੁਸੀਂ ਰਹੋ। ਉਹ ਦੋ ਪੰਡਿਤ ਸੀਗੇ ਲੱਗੇ ਕਹਿੰਦੇ ਮਹਾਰਾਜ ਤੁਸੀਂ ਰਹਿ ਜਾਓ, ਮਹਾਰਾਜ ਕਹਿੰਦੇ ਕੀ ਦਿਆਂਗੇ? ਮਹਾਰਾਜ ਕੀ ਦਿਓਗੇ? ਮਹਾਰਾਜ ਕਹਿੰਦੇ ਤੁਹਾਨੂੰ ਅਸੀਂ ਰੋਜ਼ ਦੇ 5 ਵਜੇ ਪੀਏ ਦਿਆ ਕਰਾਂਗੇ।